ਬੌਸ ਨਾਲ ਗੱਲ ਹੋਏਗੀ ਉੱਥੇ ਅੰਦਰ ਦਫ਼ਤਰ 'ਚ ਜਾ ਕੇ ਹੈ ਦਫ਼ਤਰ 'ਚ ਹੋਏਗੀ। अस्सलामुअलैकुम जी। जिस तरह आए सां पहले भी गड्डी गए क्रेन चैक करके गए सां ते इंदा गर्म हो गई सी इन्हां दे कोलों ते उस दिन फिर आए टप टुप करके चले गए हैं तो अज फिर फोन आया सी कि जी एल रेडिएटर दे विच एल आ रहा है। आए आन के चैक किया हैड दे थल्ले टिक्कियां सन तुहानूं विखाया वीडियो बनी वो भी ला देंगा मैं यूट्यूब पर भी ला देंगा टिकटॉक पर भी ला देंगा तो वो टिक्कियां लीक सन बदली कीतियां ने नाल असीं उहदा नां कि ये गैसकट बदली कर दिता। गैसकट बदली करके एल शैल पूरा करके एक वाटर बॉडी ली जगह बंद सी वो नहीं बंद करनी चाहिए। कोई भी गड्डी है किसी भी गड्डी का वो जगह अगर डबल क्रॉस है पानी का तो उन्होंने नहीं बंद करना चाहिए, डबल क्रॉस ही रहना चाहिए होंगे। वो बंद करने नाल फिर हीट होंगी पानी की रेगुलेशन जी घट हो जाती है, जो वाटर बॉडी की रेगुलेशन होंगी वो घट हो जाती है। वो असीं हुण खोल दिता है चालू कर दिता है तो हुण माशाअल्लाह क्रेन तुसीं आवाज़ बूज़ सुन ली है सारी, पानी चानी भी चैक कर लिया है वन ने हुण क्रेन काम कर रही है तो हुण इंशाअल्लाह ताला इदों बाद फिर इहदा इंजन बाहर कड्डांगे। इंजन बाहर कढ़ के तसल्ली दे नाल सारा इंजन बनावांगे। इहदा एक इंजन इन्हां दे कोल होर भी पिया होया वो भी मैं तुहानूं विखाना ते वो इन्हां ने खोलिया खोल के इन्हां ने वो कह दिता है जी एक मिनट तुहानूं मैं चैक कराना। एक क्रेन इन्हां दी है लगी भी ये भी 60 बाई हैगी है मिट्सुबिशी 60 बाई वो इंजन हैगा। इनका भी पिछे जे एल पानी मिक्स हो गए 3-4 कूलर बदली किए इन्होंने फिर जाके जैस होए ने तो कंटेनर ही कंटेनर पे ने टर्मिनल ते आए हैं तो अल्लाह रखे खैर। तो हूँ तुहानूं इंजन भी मैं विखाना जोड़ा खुलिया जो भी कोई ब्लाक ब्लूक च मसला दसदे ने तो उन्होंने भी चेक करना है। ठीक है जी फिर कोई मसला नहीं नज़र मार लेना स्लो चलन दो। डीजल डूजल किस तरह है ठीक है, खचाई खचुई किस तरह, खचाई किस तरह, डीजल किस तरह
ਤੁਸੀਂ ਆ ਜਾਣਾ, ਸੈੱਟ ਕਰ ਦਿਆਂਗੇ। ਟਾਪ ਦੇ ਵਿੱਚ ਬਹੇਗੀ ਵੀ ਨਹੀਂ, ਠੀਕ ਹੈ। ਬਗੈਰ ਪੰਪ ਨੋਜ਼ਲਾਂ ਖੋਲਣ ਤੋਂ ਗੱਡੀ ਸੈੱਟ ਕਰਕੇ ਦਿਆਂਗਾ। ਜਿਹੜਾ ਹਲਕਾ ਹਲਕਾ ਚਿੱਟਾ ਧੂੰਆਂ ਮਾਰਦੀ ਹੈ ਵੀ ਨਹੀਂ ਮਾਰੇਗੀ। ਰਾਣੀ ਡੀਜ਼ਲ ਮੋਬਲੈਲ ਪਾਓ ਨਾਲ, ਕੋਈ ਟੈਨਸ਼ਨ ਨਹੀਂ। ਮੋਬਲੈਲ ਜਿੰਨਾ ਹੋ ਸਕੇ ਰਾਣੀ ਡੀਜ਼ਲ ਨਾਲ, ਕਿਉਂਕਿ ਉਹਦੇ ਵਿੱਚ ਆਉਂਦੀ ਰੇਤ, ਉਹਦੇ 'ਚ ਰੇਤ ਹੁੰਦੀ। ਵੱਡਾ ਲਾਇਆ ਹਾਂ, ਬਸ ਸਹੀ ਹੈ। ਫਿਲਟਰ ਟਾਈਮ ਸਿਰ ਬਦਲੀ ਕਰੋ। ਆ ਜਾਣਾ ਤੁਹਾਨੂੰ ਸੈੱਟ ਕਰਕੇ ਦਿਆਂਗੇ ਇਨਸ਼ਾਅੱਲਾ ਤਾਲਾ। ਤੁਸੀਂ ਯਾਦ ਕਰੋਗੇ। ਇੱਕ ਬੰਦ ਹੋ ਜਾਏਗੀ ਬਾਬਾ ਜੀ। ਬਾਅਦ ਵਕਤੀ ਤੌਰ ਤੇ ਠੀਕ ਹੈ। ਮਜ਼ੀਦ ਜਦੋਂ ਸੈੱਟ ਕਰਕੇ ਤੁਹਾਨੂੰ ਸੁਣਾਵਾਂਗੇ, ਫਿਰ ਤੁਸੀਂ ਸੁਣਨਾ ਕਿ ਆਵਾਜ਼ ਅਸਲ ਨਿਸ਼ਾਨ ਦੀ ਆਵਾਜ਼ ਹੈ। ਟੈਪਟ ਕਰਾਂਗਾ, ਟੈਮਕ ਕਰਾਂਗਾ, ਕੋਰਨਲ ਕਰਾਂਗਾ, ਆਰਪੀਐਮ ਕਰਾਂਗਾ। 4-5 ਚੀਜ਼ਾਂ ਹੁੰਦੀਆਂ ਸੈੱਟ ਕਰੀ ਦੀਆਂ। ਡਰਾਈਵਰ ਨੂੰ ਬਾਹਰ ਕੱਢ ਕੇ ਗੱਡੀ ਟਰਾਈ ਕਰਾਈ ਦੀ। ਘੋੜੇ ਦਾ ਮੈਦਾਨ, ਲੱਦੀ ਗੱਡੀ ਚੈੱਕ ਕਰਾਣੀ। ਜੇ ਡਰਾਈਵਰ ਨੇ ਕਹਿਣਾ ਮੈਂ ਰਾਜ਼ੀ ਹਾਂ, ਐਕਸੀਲੇਟਰ ਨਰਮ ਹੈ, ਗੱਡੀ ਨਰਮ ਹੈ, ਟਾਪ ਜਲਦੀ ਲੱਗ ਗਿਆ, ਪੈਰ ਪੋਲਾ ਕਰਾ ਦਿੱਤਾ, ਸਮਝ ਲਓ ਗੱਡੀ ਨੇ ਡੀਜ਼ਲ ਛੱਡ ਦਿੱਤਾ। ਜੇ ਡਰਾਈਵਰ ਦਾ 24 ਘੰਟੇ ਐਕਸੀਲੇਟਰ 'ਤੇ ਪੈਰ ਰਹਿਣਾ ਤੇ 100 ਕਿਲੋਮੀਟਰ ਬਾਅਦ ਉਹਦੀ ਲੱਤ ਥੱਕ ਜਾਣੀ, ਤੇ ਫਿਰ ਉਹ ਕਿਵੇਂ ਡੀਜ਼ਲ ਛੱਡੇਗੀ। ਐਕਸੀਲੇਟਰ ਨਰਮ ਹੋਏਗਾ, ਗੱਡੀ ਚੱਲਣ 'ਚ ਅੱਛੀ ਹੋਏਗੀ, ਡਰਾਈਵਰ ਦਾ ਡਿਊਟੀ ਕਰਨ ਨੂੰ ਵੀ ਦਿਲ ਕਰਦਾ ਕਿ ਯਾਰ ਮੈਂ ਕੋਈ 200-300 ਕਿਲੋਮੀਟਰ ਗੱਡੀ ਚਲਾਵਾਂ। ਇਹ ਨਹੀਂ ਕਿ 50 ਕਿਲੋਮੀਟਰ ਬਾਅਦ ਹੀ ਮੈਂ ਥੱਕ ਜਾਵਾਂ, ਮੇਰੀ ਲੱਤ ਥੱਕ ਗਈ। ਕੇਬਲ ਦਾ ਚੱਕਰ ਨਹੀਂ ਹੁੰਦਾ, ਸਿਰਫ ਸੈਟਿੰਗ ਦਾ ਚੱਕਰ ਹੁੰਦਾ। ਜਦੋਂ ਸੈਟਿੰਗ ਹੋ ਜਾਂਦੀ ਉਦੋਂ ਕੇਬਲ ਆਟੋਮੈਟਿਕ ਹੀ ਨਰਮ ਹੋ ਜਾਂਦੀ। ਜਦੋਂ ਐਕਸੀਲੇਟਰ ਨਰਮ ਹੋ ਜਾਣਾ, ਤੁਹਾਡਾ ਤੇਲ ਵੀ ਪਿੱਛੇ ਆ ਜਾਣਾ, ਗੱਡੀ ਵੀ ਨਰਮ ਹੋ ਜਾਣੀ, ਸਾਰਾ ਕੁਝ A1 ਹੋ ਜਾਣਾ। ਐਕਸੀਲੇਟਰ ਜਦੋਂ ਨਰਮ ਹੋਣਾ, ਗੱਡੀ ਸੈਟਿੰਗ ਕਰਕੇ ਬਗੈਰ ਐਕਸੀਲੇਟਰ ਦਾ ਸਪਰਿੰਗ ਕੱਢਣ ਤੋਂ, ਬਗੈਰ ਤਾਰ ਕੱਢਣ ਤੋਂ ਤੁਸੀਂ ਚਲਾਉਂਦੇ ਹੋ। ਤੁਸੀਂ ਚੈੱਕ ਕਰਨਾ ਕਿ ਨਰਮ ਹੈ। ਜੇ ਰੇਸ ਨਰਮ ਹੈ, ਬਾਹਰ ਕੱਢ ਕੇ ਗੱਡੀ ਚੈੱਕ ਕਰੋਗੇ। ਐਡਵਾਂਸ ਲਟਾਇਰ ਅਸੀਂ ਨਾ ਐਡਵਾਂਸ ਰੱਖਣੀ ਨਾ ਲਟਾਇਰ ਰੱਖਣੀ। ਹਾਂ ਹੈਗੀ ਐਡਵਾਂਸ ਹੈ, ਥੋੜੀ ਹੈ ਐਡਵਾਂਸ ਹੈ। ਤੇ ਜਦੋਂ ਪੂਰੀ ਸੈਟਿੰਗ ਕਰਾਂਗਾ ਇਨਸ਼ਾਅੱਲਾ ਤਾਲਾ ਤੁਹਾਨੂੰ ਮਜ਼ਾ ਆਏਗਾ। ਤੁਸੀਂ ਹੋਰ ਵੀ ਦੱਸਾਂ ਨੂੰ ਜਾ ਕੇ ਕਹੋਗੇ ਕਿ ਵੀ ਉੱਥੇ ਜਾ, ਪੰਪ ਨੋਜ਼ਲਾਂ ਨਾਲ ਖਿਲਾ ਦੇ, ਉੱਥੇ ਜਾ। ਬਗੈਰ ਪੰਪ ਨੋਜ਼ਲਾਂ ਖੋਲਣ ਤੋਂ ਯੈਸ ਕਰਕੇ ਦੇਗਾ। ਹਰ ਚੀਜ਼ ਦੀ ਬੜੀ ਗੱਲ ਹੁੰਦੀ। ਠੀਕ ਹੈ ਜੀ, ਮਿਹਰਬਾਨੀ। ਇੱਥੇ ਕਿਤੇ ਪਿਆ ਇੰਜਨ, ਉਹ ਤੁਹਾਨੂੰ ਵਿਖਾਉਂਦੇ ਆ। ਨਾਲ ਇੱਕ ਗੱਡੀ ਸੀ, ਉਹ ਚੈੱਕ ਕਰਨ ਲੱਗ ਪਏ ਸਾਂ। ਇਹ ਉਸਤਾਦ ਸੀ।